डायरेक्टर विजय कुमार अरोड़ा उनके वो फिल्म जारी की गई है। अदाकारा वालों कुछ रोल पाया गया वा जिंदे च उन्होंने साडी समाज नूं बार बार इंट्रोवल तो कोई 10-15 मिनट पहले का सीन आता वा जिंदे च कुछ अदाकार जिन्हें नाम असी कंप्लेट पा चुके हैं रविंदर रूबी जी हो गए सोनम बाजवा जी हो गई सरदार सोही हो गया निर्मल ऋषि हो गई इन्हों वालों साडी समाज दीआं धीआं नूं बड़ी अद शब्द बोल के जलील किया गया। सो असी उन्हें प्रति करीब महीने तो असी सारे जिलों वालों डीसी साहब मैं डीसी साहबानों चिट्ठिया दी हुई ने कि इन्हों पर कानूनी कार्रवाई की जाए पर सरकार ने साडी समाज की कोई आवाज़ नहीं सुनी गई उन्होंने मेमोरेंडम से उन्होंने कोई कार्रवाई नहीं की गई। सो असी उस करके अजे प्रेस कॉन्फ्रेंस रखी इस करके भी सरकार उन्होंने कानूनी कार्रवाई करे उन्होंने परचे दर्ज कर जिस तरह दूसरिया जातियां कोई हरासमेंट करता तो एफ आई आर परचा जो दर्ज हों 295 का परचा दर्ज हों असी चाहते भी इन्होंने कलाकार उपर परचा दर्ज हो गया जो साडी जाति टॉर्चर किया गया। फिरोजपुर वालों मोगा मोगे वालों लुधियाने संगरूर पटियाला काफी जिले वालों मंग पत्र दिए गए ने। सो उन्होंने कोई कार्रवाई सानू वाले तक मैसेज किसी ने भी नहीं दिता नहीं बाद ची ऐसी देखो सोशल मीडिया बकायदा पाया वा पर मिले तो है लेकिन मिलने को कोई दे रही सन टाइम नहीं दे रहे। सो असी इस करके अज मीटिंग रखी है बिंद रखी का मुंडा फिल्म अदाकार फिल्म जो सोनम बाजवा को आंदी है आके कहती भी तेरे अखा चाह मतलब जेडे हंजू ने इन नीर कह रहे भी क्यों वाग रहे हैं अखा तेरिया नैणा हंजू को वागने उन्हें इस चीज लफ्ज नैन नैन जगह नै नैन शुरू करता सोनम बाजवा वालों उन्हें फिर वो आपके उस चीज को कमेंट तौर पर लै गई उन्हें जाके उस चीज को हलासमेंट करने वास्ते दूसरों ने भी आगरी किया सानू एक नैन ने ही सानू मतलब उलझाया सीगा उन्हें कहने ते मैं एक सारा कुछ किया। तुहाडा कहना है कि मतलब कि उहदे विच जिहड़ा एक समाज नू टारगेट किया गया मतलब कि बेइज्जत किया गया। हाँ बिल्कुल बेइज्जत किया गया जी साडी समाज देखो एक साडी भी इज्जतदार असीं लोक हाँ साडी समाज साडा एडा बड़ा इतिहास है साडे गुरु साहिब भगत जी ने गुरु ग्रंथ साहिब बाणी दर्ज ही भाई साहिब सिंह जी ने जिन्हें पंजा प्यारा चो जिन्हों का जो 10वें पातशाह अमृत छकाया सीगा तो पंजा प्यारा भाई साहिब सिंह साडी जाति चो ने लेकिन यह मतलब थोड़ा बनता भी सानू जलील किया जाए जो असीं नहीं बोलते गए तो यह नहीं मतलब इन्हों का भी फिल्म इंडस्ट्री वाले ने एक किता फल लिया वा भी इस तरह के पिक्चर दिखा के अपने आप व्यू खटने वास्ते सानू जलील कर रहे हैं। सो हुण मतलब कि अगली रणनीति की आ जी तुहाडी हम रणनीति साडी इहो ही है जी असीं 20 तरीक के दा मेमोरेंडम दिता होया मुख्यमंत्री साहब नूं दिता वा डीसी साहिबां नूं दिता वा पोस्ट भी कीते वे भी 20 तरीक तक जे उन्हां दी एफ आई दर्ज ना हुंदी ना होई ਤਾਂ ਅਸੀਂ 22 ਤਰੀਕ ਨੂੰ ਮੋਗੇ ਜ਼ਿਲ੍ਹੇ ਦਾ ਹਾਈਵੇ ਜਾਮ ਕਰਾਂਗੇ ਪੂਰੇ ਪੰਜਾਬ ਦਾ ਇਕੱਠ ਉੱਥੇ ਕਰਾਂਗੇ ਜੇ ਸਾਡੀ ਉਹ ਮੰਗ ਉਹਨਾਂ ਨੇ ਹਾਈਵੇ ਜਾਮ ਨਹੀਂ ਕਰਨਾ ਸਰਕਾਰ ਨੇ ਕਿਸੇ ਲੋਕਾਂ ਨੂੰ ਹਲਾਸਮੈਂਟ ਨਹੀਂ ਹੋਣ ਦੇਣਾ ਤਾਂ ਸਰਕਾਰ ਨੇ ਪਰਚਾ ਦੇ ਦਿੱਤਾ ਨਹੀਂ ਤੇ 22 ਤਰੀਕ ਨੂੰ ਅਸੀਂ ਮੋਗੇ ਦਾ ਹਾਈਵੇ ਪੂਰੀ ਸੈਂਸਵੇਂ ਮਹਾਸਭਾ ਪੰਜਾਬ ਵੱਲੋਂ ਹਾਈਵੇ ਜਾਮ ਕਰਾਂਗੇ। ਕਈ ਵਾਰੀ ਸਰ ਇਸ ਤਰ੍ਹਾਂ ਕੀਤਾ ਜਾਂਦਾ ਹੈ ਕਿ ਫਿਲਮ ਨੂੰ ਸਿਰਫ ਹਾਈਲਾਈਟ ਕਰਨ ਵਾਸਤੇ ਕੁਝ ਇਹੋ ਜਿਹੇ ਡਾਇਲੌਗ ਜਾਂ ਇਹੋ ਜਿਹੇ ਸੀਨ ਫਿਲਮ ਦੇ ਵਿੱਚ ਲਾਏ ਜਾਂਦੇ ਨੇ ਜਿਨ੍ਹਾਂ ਤੋਂ ਫਿਲਮ ਹਾਈਲਾਈਟ ਹੋ ਸਕੇ। ਹਾਂ ਬਿਲਕੁਲ ਇਹ ਦੇਖੋ ਜਦੋਂ ਤੁਸੀਂ ਉਹ ਫਿਲਮ ਦੇਖੋਗੇ ਨਾ ਜਦੋਂ ਫਿਲਮ ਦੇਖੀ ਸਾਨੂੰ ਉਹਦੇ 'ਚ ਬਕਾਇਦਾ ਆਮ ਅੱਜ ਇੱਕ ਮਿਸਾਲ ਹੈ ਅਸੀਂ ਆਪਾਂ ਬੈਠੇ ਹਾਂ ਅੱਜ ਅਸੀਂ ਇੱਥੇ ਬੈਠੇ ਹਾਂ ਸਾਡੇ ਆਪਾਂ ਵੱਖੋ ਵੱਖ ਅਲੱਗ ਅਲੱਗ ਜਾਤੀਆਂ ਦੇ ਬੈਠੇ ਹਾਂ ਤੋ ਜਦੋਂ ਸੀਨ ਆਏਗਾ ਤਾਂ ਆਟੋਮੈਟਿਕ ਜਦੋਂ ਤੁਹਾਨੂੰ ਪਤਾ ਹੈ ਮੈਂ ਕਿਸ ਜਾਤੀ ਨਾਲ ਸੰਬੰਧਿਤ ਆ ਕਿ ਸਾਡੀਆਂ ਧੀਆਂ ਆਪਦੇ ਪੜ੍ਹੀਆਂ ਲਿਖੀਆਂ ਬੱਚੀਆਂ ਸਾਡੀਆਂ ਇੰਟੈਲੀਜੈਂਟ ਬੱਚੀਆਂ ਨੇ ਅੱਜ ਉਹ ਕਿਤੇ ਜੇ ਫਿਲਮ ਆਪਦੇ ਫਰੈਂਡ ਸਰਕਲ ਦੇ ਵਿੱਚ ਆਪਦੀ ਸਹੇਲੀਆਂ ਦੇ ਨਾਲ ਫਿਲਮ ਵੇਖਣ ਚਲੀ ਜਾਂਦੀ ਜਦੋਂ ਸੀਨ ਆਏਗਾ ਉਹਨਾਂ ਨੂੰ ਪਤਾ ਵੀ ਇਸ ਜਾਤੀ ਨੂੰ ਉਹਨਾਂ ਨੇ ਵੇਖ ਕੇ ਉਹ ਸਾਡੀਆਂ ਧੀਆਂ ਨੂੰ ਗੁੱਸਾ ਆਏਗਾ ਮੈਂਟਲੀ ਟੌਰਚਰ ਸਾਡੀਆਂ ਧੀਆਂ ਹੋਣਗੀਆਂ। ਇਹ ਸਰ ਤੁਸੀਂ ਜਿਹੜੀ ਪੰਜਾਬ ਸਰਕਾਰ ਹੈ ਜਾਂ ਕੇਂਦਰ ਸਰਕਾਰ ਹੈ ਜਿਹੜੀ ਫਿਲਮਾਂ ਨੂੰ ਸੈਂਸਰ ਬੋਰਡ ਹੈ ਸੈਂਸਰ ਬੋਰਡ ਨੂੰ ਤੁਸੀਂ ਮਤਲਬ ਕੋਈ ਅਪੀਲ ਕਰਨਾ ਚਾਹੁੰਦੇ ਹੋ ਅਪੀਲ ਕਰਨਾ ਚਾਹੁੰਦੇ ਕਿ ਆਉਣ ਵਾਲੇ ਸਮੇਂ 'ਚ ਫਿਲਮ ਨੂੰ ਹਾਈਲਾਈਟ ਕਰਨ ਵਾਸਤੇ ਇਹੋ ਜਿਹੇ ਸੀਨ ਜਾਂ ਜਿਹੜੇ ਡਾਇਲੌਗ ਜਿਹੜੇ ਫਿਲਮਾਂ ਵਿੱਚ ਕਿਸੇ ਵੀ ਜਾਤੀ ਵਾਸਤੇ ਨਾ ਹੋਵੇ। ਹਾਂ ਬਿਲਕੁਲ ਬਿਲਕੁਲ ਇਹ ਅਸੀਂ ਚਾਹੁੰਦੇ ਹਾਂ ਇਹ ਅਸੀਂ ਚਾਹੁੰਦੇ ਸੈਂਸਰ ਬੋਰਡ ਨੂੰ ਅਪੀਲ ਕਰਦੇ ਹਾਂ ਸਰਕਾਰ ਵੱਲੋਂ ਸੈਂਟਰ ਸਰਕਾਰ ਪੰਜਾਬ ਸਰਕਾਰ ਵੱਲੋਂ ਇਹ ਬੇਨਤੀ ਕਰਦੇ ਹਾਂ ਵੀ ਤੁਸੀਂ ਇੱਕ ਪੱਤਰ ਜਾਰੀ ਕਰੋ ਵੀ ਇਹ ਨਹੀਂ ਸਾਡੀ ਜਾਤੀ ਕਿਸੇ ਵੀ ਜਾਤੀ ਦੇ ਪ੍ਰਤੀ ਕਿਸੇ ਦਾ ਮਜ਼ਾਕ ਉਡਾਉਣਾ ਜਿਹੜਾ ਹੈ ਇਹ ਗੈਰ ਕਾਨੂੰਨੀ ਕੀ ਸਰ ਤੁਸੀਂ ਇਹ ਕਹਿਣਾ ਚਾਹੁੰਦੇ ਕਿ ਜਦੋਂ ਕੋਈ ਸੈਂਸਰ ਬੋਰਡ ਫਿਲਮ ਰਿਲੀਜ਼ ਕਰਦਾ ਹੈ
ਤੇ ਉਦੋਂ ਕਿਸੇ ਵੀ ਜਾਤੀ ਦਾ ਜੇ ਕੋਈ ਜ਼ਿਕਰ ਕੀਤਾ ਜਾਂਦਾ ਤੇ ਉਸ ਜਾਤੀ ਦੀ ਪਰਮਿਸ਼ਨ ਤੋਂ ਬਿਨਾਂ ਫਿਲਮ ਨਹੀਂ ਚੱਲਣੀ ਚਾਹੀਦੀ। ਹਾਂ ਬਿਲਕੁਲ, ਇਹ ਹਕੀਕਤ ਚਾਹੀਦਾ। ਜਿਸ ਤਰ੍ਹਾਂ ਦੇਖੋ ਕੋਈ ਹੁਣ ਮਿਲਖਾ ਸਿੰਘ ਦੀ ਫਿਲਮ ਬਣਾਈ ਸੀ ਉਹਨਾਂ ਨੇ ਤਾਂ ਮਿਲਖਾ ਸਿੰਘ ਕੋਲ ਪਹਿਲਾਂ ਉਹਨੇ ਪਰਮਿਸ਼ਨ ਲਈ ਸੀਗੀ, ਜੇ ਹੁਣ ਸਚਿਨ ਦੀ ਫਿਲਮ ਬਣਾਈ ਤਾਂ ਉਹਦੇ ਪਹਿਲਾਂ ਪਰਮਿਸ਼ਨ ਲਈ ਸੀ ਉਹਨਾਂ ਕੋਲੋਂ ਤਾਂ। ਹਾਂਜੀ, ਸਾਡੇ ਨਾਲ ਅੱਜ ਪੂਰੇ ਪੰਜਾਬ ਦੇ ਵੱਖ ਵੱਖ ਜ਼ਿਲ੍ਹਿਆਂ ਦੇ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਨੇ ਫਿਰੋਜ਼ਪੁਰ 'ਚ। ਜਿਸ ਤਰ੍ਹਾਂ ਸਾਡੇ ਚਰਨਜੀਤ ਸਿੰਘ ਗਿੱਲ ਸੀਨੀਅਰ ਮੀਤ ਪ੍ਰਧਾਨ ਪੰਜਾਬ ਜ਼ਿਲ੍ਹਾ ਮੋਗੇ ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਜੀ ਧਰਮਕੋਟ ਤੋਂ, ਰਵਿੰਦਰਪਾਲ ਸਿੰਘ ਜੀ ਰਾਣਾ ਰਾਜਗੜ੍ਹ ਲੁਧਿਆਣਾ, ਦੁਆਬਾ ਜੂਨ ਦੇ ਪ੍ਰਧਾਨ ਸਰਦਾਰ ਨੀਲਾ ਸਿੰਘ ਜੀ ਫਰੀਦਕੋਟ ਤੋਂ, ਸਰਦਾਰ ਮਿਲਖਾ ਸਿੰਘ ਇਹ ਸਾਡੇ ਮੁਕਤਸਰ ਸਾਹਿਬਾਨ ਤੋਂ ਮੁਕਤਸਰ ਸਾਹਿਬ ਤੋਂ ਪਹੁੰਚੇ ਨੇ। ਹੋਰ ਵੀ ਜਥੇਬੰਦੀਆਂ ਤੁਹਾਡਾ ਸਹਿਯੋਗ ਕਰ ਰਹੀਆਂ ਨੇ? ਹਾਂ, ਸਾਨੂੰ ਵਿਸ਼ਵਾਸ ਦਵਾਇਆ ਕਈ ਜਥੇਬੰਦੀਆਂ, ਜਿਸ ਤਰ੍ਹਾਂ ਕਿਸਾਨ ਜਥੇਬੰਦੀ ਹੋਈ ਜਾਂ ਹੋਰ ਵੀ ਜਥੇਬੰਦੀਆਂ, ਸਾਨੂੰ ਵਿਸ਼ਵਾਸ ਦਵਾਇਆ ਵਾ ਵੀ ਅਸੀਂ ਤੁਹਾਡੇ ਉੱਤੇ ਸਮਰਥਨ ਕਰਾਂਗੇ। ਤੁਸੀਂ ਸਰ ਕੋਈ ਇਹੋ ਜਿਹੀ ਅਪੀਲ ਕਰੋਗੇ ਜਿਹਦੇ ਨਾਲ ਇੱਕ ਜਾਤੀ ਦੇ ਸਾਰੀਆਂ ਧਰਮਾਂ ਦੇ ਲੋਕ ਜਿਹੜੇ ਇਕੱਠੇ ਹੋ ਕੇ ਇਸ ਦੇ ਵਿਰੁੱਧ ਪ੍ਰੋਟੈਸਟ ਕਰਨ? ਹਾਂ, ਸਾਡਾ ਅਸੀਂ ਬੇਨਤੀ ਕਰਦੇ ਹਾਂ ਸਾਰੀਆਂ ਸਮਾਜਾਂ ਨੂੰ ਕਿ ਦੇਖੋ ਜਦੋਂ ਕੋਈ ਦੁੱਖ ਤਕਲੀਫ ਹੁੰਦੀ ਤਾਂ ਅਸੀਂ ਵੀ ਤੁਹਾਡੀਆਂ ਸਾਰੀਆਂ ਸਮਾਜਾਂ ਨਾਲ ਖਲੋਨੇ ਹਾਂ। ਅੱਜ ਸਾਡੇ ਸਮਾਜ 'ਤੇ ਲੋੜ ਸਾਰੀਆਂ ਸਮਾਜਾਂ ਨੂੰ ਇਕੱਠੀਆਂ ਹੋ ਗਏ ਇਹਨਾਂ ਚੀਜ਼ਾਂ ਦਾ ਵਿਰੋਧ ਕਰਨਾ ਚਾਹੀਦਾ, ਖਾਲੀ ਇੱਕ ਜਾਤ ਨਾਲ ਨਹੀਂ ਹੋਣਾ ਚਾਹੀਦਾ ਹੈਗਾ। ਦੁਆਬਾ ਜੂਨ ਸਾਡਾ ਸਾਰਾ ਸਮਾਜ ਇੱਕ ਹੈ, ਸਾਨੂੰ ਬਹੁਤ ਠੀਕ ਕੀਤਾ ਗਿਆ।